ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪਾਕਿਸਤਾਨ ਦੀ ਰਾਸ਼ਟਰੀ ਸੁਰੱਖਿਆ ਕਮੇਟੀ ਨੇ ਸੱਦੀ ਬੈਠਕ, ਈਰਾਨ ਦੇ ਨਾਲ ਤਣਾਅ ਉੱਤੇ ਕਰੇਗੀ ਚਰਚਾ। ਕਤਰ ਅਤੇ ਫਰਾਂਸ ਨੇ ਇਜ਼ਰਾਈਲੀ ਕੈਦੀਆਂ ਅਤੇ ਗਾਜ਼ਾ ਵਾਸੀਆਂ ਦੇ ਲਈ ਭੇਜੀਆਂ ਦਵਾਈਆਂ। ਹਮਾਸ ਦੇ ਵੱਲੋਂ 2 ਕੈਦੀਆਂ ਦੀ ਇਜ਼ਰਾਈਲੀ ਹਵਾਈ ਹਮਲੇ ਵਿੱਚ ਮੌਤ ਹੋਣ ਦਾ ਕੀਤਾ ਗਿਆ ਦਾਅਵਾ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦਾ ਦਾਅਵਾ, ਕਿਹਾ ਫੌਜ ਨੇ ਗਾਜ਼ਾ ਵਿੱਚ ਹਮਾਸ ਦੀਆਂ 2/3 ਰੈਜੀਮੈਂਟਾਂ ਨੂੰ ਕੀਤਾ ਖਤਮ। ਤਰਮਨਜੀਤ ਢੇਸੀ ਨੇ ਬ੍ਰਿਟਿਸ਼ ਪਾਰਲੀਮੈਂਟ ਵਿੱਚ ਸਿੱਖ ਕਾਰਕੁਨਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਕੀਤੀ ਮੰਗ। ਬ੍ਰਿਟਿਸ਼ ਸਰਕਾਰ ਦੇ ਵੱਲੋਂ ਮਾਮਲਿਆਂ ਨੂੰ ਗੰਭੀਰਤਾ ਨਾਲ ਲੈਣ ਦਾ ਕੀਤਾ ਗਿਆ ਵਾਅਦਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਐਂਟੋਨੀਓ ਗੁਤੇਰੇਸ ਨੇ ਪਾਕਿਸਤਾਨ ਅਤੇ ਈਰਾਨ ਦੇ ਵਿਚਾਲੇ ਮੌਜੂਦਾ ਤਣਾਅ ਉੱਤੇ ਡੂੰਘੀ ਚਿੰਤਾ ਜ਼ਾਹਿਰ ਕਰਦੇ ਦੋਵਾਂ ਦੇਸ਼ਾਂ ਨੂੰ ਤਣਾਅ ਘੱਟ ਕਰਨ ਦੀ ਅਪੀਲ ਕੀਤੀ ਹੈ ਅਤੇ ਉਹਨਾਂ ਦੇ ਸਾਰੇ ਮੁੱਦਿਆਂ ਨੂੰ ਸ਼ਾਂਤੀਪੂਰਵਕ ਹੱਲ ਕਰਨ ਦੇ ਵਿੱਚ ਮਦਦ ਦੀ ਪੇਸ਼ਕਸ਼ ਵੀ ਕੀਤੀ ਹੈ। ਸੰਯੁਕਤ ਰਾਸ਼ਟਰ ਦੇ ਬੁਲਾਰੇ ਸਟੀਫਨ ਦੁਜ਼ਾਰਿਕ ਨੇ ਕਿਹਾ ਹੈ ਕਿ ਸਕੱਤਰ ਜਨਰਲ ਈਰਾਨ ਅਤੇ ਪਾਕਿਸਤਾਨ ਦਰਮਿਆਨ ਇਸ ਤਣਾਅ ਅਤੇ ਰਾਕੇਟ ਹਮਲਿਆਂ ਕਾਰਨ ਹੋਏ ਨੁਕਸਾਨ ਨੂੰ ਲੈ ਕੇ ਕਾਫੀ ਚਿੰਤਤ ਨੇ। ਉਹਨਾਂ ਕਿਹਾ ਹੈ ਕਿ ਅਸੀਂ ਦੋਵਾਂ ਪਾਸਿਆਂ ਦੇ ਜਾਨੀ ਨੁਕਸਾਨ ਦੀਆਂ ਰਿਪੋਰਟਾਂ ਵੇਖੀਆਂ ਨੇ ਅਤੇ ਅਸੀਂ ਦੋਵਾਂ ਧਿਰਾਂ ਨੂੰ ਵੱਧ ਤੋਂ ਵੱਧ ਸੰਜਮ ਵਰਤਣ ਦੀ ਅਪੀਲ ਕਰਦੇ ਹਾਂ ਤਾਂ ਜੋ ਅੱਗੇ ਕਿਸੇ ਵੀ ਤਣਾਅ ਤੋਂ ਬਚਿਆ ਜਾ ਸਕੇ। He's very concerned about this escalation, about the exchange of fire, of rockets between Iran and Pakistan. We've seen reports of casualties on both sides. Again, he urges both countries to exercise maximum restraint, avoid any further escalation. Any security issues, any issues, concerns between Iran and Pakistan must be addressed through peaceful means, through dialogue, through cooperation, and again, in accordance with the principles of sovereignty, national integrity, and good neighborly relations. I mean, we are seeing heightened tensions grow in that region, and that is something that is of worry. I know you said he spoke by phone, I believe, with the Iranian foreign minister in the last few days. Yep. There's reports the Iranian foreign minister will be here Tuesday for Gaza. Do they have a meeting scheduled? I will let you know. We're obviously, if a meeting is requested, we will obviously, the Secretary General, as long as the schedule permits it, we'll do it. I will check the schedule. Does the Secretary General ever request the meetings? Yes, and sometimes okay. I mean, we will. I'm sure they will see each other. ਈਰਾਨ ਅਤੇ ਪਾਕਿਸਤਾਨ ਦੇ ਵਿਚਾਲੇ ਹਾਲ ਹੀ ਦੇ ਵਿੱਚ ਸਰਹੱਦ ਪਾਰ ਤੋਂ ਹੋਏ ਹਮਲਿਆਂ ਦੌਰਾਨ ਪਾਕਿਸਤਾਨੀ ਕੈਬਨਿਟ ਦੀ ਰਾਸ਼ਟਰੀ ਸੁਰੱਖਿਆ ਕਮੇਟੀ ਨੇ ਈਰਾਨ ਦੇ ਨਾਲ ਵਾਧੇ ਤਣਾਅ ਉੱਤੇ ਚਰਚਾ ਕਰਨ ਦੇ ਲਈ ਇੱਕ ਸਪੈਸ਼ਲ ਸੈਸ਼ਨ ਦੇ ਲਈ ਬੈਠਕ ਸੱਦੀ ਹੈ। ਪਾਕਿਸਤਾਨੀ ਅਖਬਾਰ ਡੌਨ ਨੇ ਅੱਜ ਦੇਸ਼ ਦੇ ਸੂਚਨਾ ਵਿਭਾਗ ਦੇ ਹਵਾਲੇ ਦੇ ਨਾਲ ਇਹ ਜਾਣਕਾਰੀ ਦਿੱਤੀ ਹੈ ਤੇ ਉਧਰ ਦੂਜੇ ਪਾਸੇ ਚੀਨ ਨੇ ਵੀ ਦੋਵਾਂ ਦੇਸ਼ਾਂ ਵਿਚਾਲੇ ਤਣਾਅ ਨੂੰ ਘੱਟ ਕਰਨ ਦੇ ਵਿੱਚ ਉਸਾਰੂ ਭੂਮਿਕਾ ਨਿਭਾਉਣ ਦੀ ਪੇਸ਼ਕਸ਼ ਕੀਤੀ। ਚੀਨ ਨੇ ਦੋਵਾਂ ਦੇਸ਼ਾਂ ਨੂੰ ਸੰਜਮ ਵਰਤਣ ਅਤੇ ਸੰਘਰਸ਼ ਤੋਂ ਬਚਣ ਲਈ ਕਿਹਾ ਹੈ। ਪਾਕਿਸਤਾਨ ਨੇ ਈਰਾਨ ਦੇ ਸਿਸਤਾਨ ਬਲੂਚਿਸਤਾਨ ਸੂਬੇ ਦੇ ਵਿੱਚ ਕਥਿਤ ਅੱਤਵਾਦੀ ਟਿਕਾਣਿਆਂ ਉੱਤੇ ਵੀਰਵਾਰ ਤੜਕੇ ਹਮਲੇ ਕੀਤੇ ਸਨ, ਜਿਸ ਦੇ ਵਿੱਚ 9 ਲੋਕ ਮਾਰੇ ਗਏ। ਇਹ ਹਮਲੇ ਪਾਕਿਸਤਾਨ ਦੇ ਬਲੋਚਿਸਤਾਨ ਸੂਬੇ ਦੇ ਵਿੱਚ ਸੁੰਨੀ ਬਲੋਚ ਕੱਟੜਪੰਥੀ ਸਮੂਹ ਜੈਸ਼ ਅਲ ਅਦਲ ਦੇ 2 ਟਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਮੰਗਲਵਾਰ ਨੂੰ ਈਰਾਨ ਦੇ ਮਿਜ਼ਾਈਲ ਅਤੇ ਡਰੋਨ ਹਮਲਿਆਂ ਤੋਂ ਬਾਅਦ ਹੋਏ। और ख़ास तौर पर बलूचिस्तान में दुश्मन क़ुव्वतें अंदरूनी खलफशार पैदा करने में नाकामी के बाद बैरूनी मुदाखलत की कोशिश कर रहे थे। इस बारे में मुसलसल कौम को आगाह करते रहे हैं। पहले भी वाज़ेह किया था कि दुश्मन कभी अपने साजिशों में कामयाब नहीं होगा और हम हर जगह दुश्मन क़ुव्वतों का भरपूर मुकाबला करने की सलाहियत रखते हैं। ईरान ने भी पाकिस्तान के जवाबी हमले में दहशतगर्दों के मारे जाने की तस्दीक की है और मारंग ने भी इसकी तस्दीक कर दी है। इस्लामाबाद में इनकी सूरतकारी करने वाले बदनाम ज़माना दानश्वरों ने
बलूचिस्तान में दहशतगर्दों के लिए मैदान सजाने की कोशिश की और इसी फ्रस्ट्रेशन में वो आईनी इदारों के अहम लोगों के खिलाफ ऊट पटांग बयानात भी देने लगे। ये इस्लामाबाद में बैठे नामुनिहाद दानश्वरों का आइडिया था कि इन दहशतगर्दों के हामियों के ज़रिए वो आलमी सतह पर पाकिस्तान का तशख़्ख़ुस ख़राब करेंगे। इन मीर जाफरों को मुंह की कहानी पड़ी। अब ये दानश्वर हक़ाइक़ जाने बगैर बलूचिस्तान के मामलात में टांग नहीं अड़ाएंगे। पाकिस्तान पर मिसाइल हमले के बाद जिस तरह एक सियासी जमात ने हमारी फोर्सेस के खिलाफ प्रोपेगेंडा करके इन्हें डीमोरलाइज करने की कोशिश की और उनके ट्रोल्स ने सोशल मीडिया और पर गंद मचाया, यूरोप और अमेरिका में बैठे चंद डॉलर खोर बगोड़ों ने गठिया हरकतें की, वो काबिल मुज़म्मत है। ਇਸ ਘਟਨਾਕ੍ਰਮ ਨੇ ਚੀਨ ਨੂੰ ਦੁਚਿੱਤੀ ਵਿੱਚ ਪਾ ਦਿੱਤਾ ਹੈ ਕਿਉਂਕਿ ਪਾਕਿਸਤਾਨ ਉਸ ਦਾ ਨਜ਼ਦੀਕੀ ਸਹਿਯੋਗੀ ਹੈ, ਜਦੋਂ ਕਿ ਈਰਾਨ ਨੇ ਹਾਲ ਹੀ ਦੇ ਸਾਲਾਂ ਦੇ ਵਿੱਚ ਪੱਛਮੀ ਏਸ਼ੀਆ ਖੇਤਰ ਦੇ ਵਿੱਚ ਚੀਨ ਨੂੰ ਆਪਣਾ ਪ੍ਰਭਾਵ ਵਧਾਉਣ ਵਿੱਚ ਮਦਦ ਕੀਤੀ ਹੈ। ਚੀਨ ਈਰਾਨ ਤੋਂ ਵੱਡੀ ਮਾਤਰਾ ਵਿੱਚ ਤੇਲ ਵੀ ਦਰਾਮਦ ਕਰਦਾ ਹੈ। ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਮਾਓ ਨਿੰਗ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਅਸੀਂ ਇਸ ਮਸਲੇ ਉੱਤੇ ਧਿਆਨ ਦੇ ਰਹੇ ਹਾਂ ਅਤੇ ਚੀਨ ਹਮੇਸ਼ਾ ਇਹ ਮੰਨਦਾ ਰਿਹਾ ਹੈ ਕਿ ਦੇਸ਼ਾਂ ਵਿਚਾਲੇ ਸਬੰਧਾਂ ਨੂੰ ਸੰਯੁਕਤ ਰਾਸ਼ਟਰ ਦੇ ਚਾਰਟਰ ਅਤੇ ਅੰਤਰਰਾਸ਼ਟਰੀ ਕਾਨੂੰਨ ਦੇ ਉਦੇਸ਼ਾਂ ਅਤੇ ਸਿਧਾਂਤਾਂ ਦੇ ਆਧਾਰ ਉੱਤੇ ਸੰਭਾਲਿਆ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਰੇ ਦੇਸ਼ਾਂ ਦੀ ਪ੍ਰਭੂਸੱਤਾ, ਸੁਤੰਤਰਤਾ ਅਤੇ ਖੇਤਰੀ ਅਖੰਡਤਾ ਦਾ ਸਨਮਾਨ ਅਤੇ ਸੁਰੱਖਿਆ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਕਿਹਾ ਹੈ ਕਿ ਈਰਾਨ ਅਤੇ ਪਾਕਿਸਤਾਨ ਨੇੜਲੇ ਗੁਆਂਢੀ ਅਤੇ ਪ੍ਰਭਾਵ ਵਾਲੇ ਦੇਸ਼ ਨੇ। ਅਸੀਂ ਉਮੀਦ ਕਰਦੇ ਹਾਂ ਕਿ ਦੋਵੇਂ ਧਿਰਾਂ ਸੰਜਮ ਅਤੇ ਸ਼ਾਂਤੀ ਵਰਤਣਗੀਆਂ ਅਤੇ ਤਣਾਅ ਵਧਾਉਣ ਤੋਂ ਗੁਰੇਜ਼ ਕਰਨਗੀਆਂ। ਜੇਕਰ ਲੋੜ ਪਈ ਤਾਂ ਅਸੀਂ ਸਥਿਤੀ ਨੂੰ ਆਮ ਬਣਾਉਣ ਲਈ ਉਸਾਰੂ ਭੂਮਿਕਾ ਨਿਭਾਉਣ ਲਈ ਤਿਆਰ ਹਾਂ। ਪਾਕਿਸਤਾਨੀ ਪੱਤਰਕਾਰ ਦੇ ਵੱਲੋਂ ਇਹ ਪੁੱਛੇ ਜਾਣ ਉੱਤੇ ਕਿ ਕੀ ਚੀਨ ਸੁੰਨੀ ਕੱਟੜਪੰਥੀ ਸਮੂਹ ਜੈਸ਼ ਅਲ ਅਦਲ ਦੇ ਕੈਂਪ ਉੱਤੇ ਈਰਾਨ ਦੇ ਹਵਾਈ ਹਮਲੇ ਦਾ ਸਮਰਥਨ ਕਰੇਗਾ, ਤਾਂ ਮਾਓ ਨੇ ਕਿਹਾ ਹੈ ਕਿ ਮੈਂ ਹੁਣੇ ਹੀ ਚੀਨ ਦੀ ਸਥਿਤੀ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਦੋਵੇਂ ਧਿਰਾਂ ਸਲਾਹ ਮਸ਼ਵਰੇ ਅਤੇ ਗੱਲਬਾਤ ਰਾਹੀਂ ਆਪਣੇ ਵਿਵਾਦਾਂ ਨੂੰ ਸੁਲਝਾਉਣਗੀਆਂ। ਬਿਊਰੋ ਰਿਪੋਰਟ। ਬਰਤਾਨੀਆ ਦੀਆਂ ਅਖਬਾਰਾਂ ਦੇ ਵਿੱਚ ਛਪੀਆਂ ਸੁਰਖੀਆਂ ਦੇ ਵਿੱਚ ਭਾਰਤ ਵੱਲੋਂ ਬਰਤਾਨੀਆ ਦੇ ਸਿੱਖਾਂ ਨੂੰ ਮਾਰਨ ਦੀਆਂ ਆਈਆਂ ਧਮਕੀਆਂ ਤੋਂ ਬਾਅਦ ਬਰਤਾਨੀਆ ਦੇ ਪਹਿਲੇ ਦਸਤਾਰਧਾਰੀ ਸਿੱਖ MP ਤਨਮਨਜੀਤ ਸਿੰਘ ਢੇਸੀ ਨੇ ਆਜ਼ਾਦੀ ਪਸੰਦ ਬ੍ਰਿਟਿਸ਼ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਉੱਤੇ ਪਾਰਲੀਮੈਂਟ ਦੇ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕੀਤੀ ਹੈ। ਢੇਸੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ ਇੱਕ ਸਿੱਖ ਨਾਗਰਿਕ ਸਮੇਤ UK ਦੇ 6 ਸਿੱਖਾਂ ਅਤੇ ਹੋਰ 20 ਸਿੱਖਾਂ ਦੀ ਦੇਸ਼ ਦੇ ਦੁਸ਼ਮਣਾਂ ਦੀ ਹਿੱਟ ਲਿਸਟ ਬਣਾ ਕੇ ਭਾਰਤੀ ਮੀਡੀਆ ਵੱਲੋਂ ਵਿਖਾਈ ਗਈ ਹੈ। ਢੇਸੀ ਨੇ ਕਿਹਾ ਹੈ ਕਿ ਹਰ ਕਿਸੇ ਨੂੰ ਲੋਕਤੰਤਰ ਵਿੱਚ ਪ੍ਰਗਟਾਵੇ ਦੀ ਆਜ਼ਾਦੀ ਦਾ ਅਧਿਕਾਰ ਹੈ। ਉਹਨਾਂ ਕਿਹਾ ਕਿ ਸਰਕਾਰ ਨੂੰ ਬ੍ਰਿਟਿਸ਼ ਸਿੱਖ ਕਾਰਕੁਨਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਹੈ। ਸਰਕਾਰ ਦੇ ਵੱਲੋਂ ਢੇਸੀ ਦੇ ਸਵਾਲ ਦੇ ਜਵਾਬ ਦੇ ਵਿੱਚ ਕਿਹਾ ਗਿਆ ਹੈ ਕਿ ਉਹ ਇਹਨਾਂ ਮਾਮਲਿਆਂ ਨੂੰ ਗੰਭੀਰਤਾ ਨਾਲ ਲੈ ਰਹੇ ਨੇ। Attend the debate this afternoon. Tom Desi. Thank you very much, Mr. Deputy Speaker. My Slough constituent is one of 6 British Sikhs on an enemies of the state hit list of 20 broadcast on certain sections of the Indian media. We've had the shocking revelations by the Canadian Prime Minister of an assassination of a Sikh activist, an indictment submitted in a US court of a foiled alleged assassination plot of a Sikh activist there. And the family of a Birmingham Sikh activist, with their suspicions, are calling for an inquiry into his death. All 3 were on that hit list. So does the Leader of the House agree with me that given that many Sikhs have been handed threat to life notices by UK police, whether or not we agree with someone's views, everyone has the right to freedom of expression in our democracy without threat of violence? And can she outline what steps the government is taking to ensure the safety and security of British Sikhs?
Well, I'm sorry to hear the situation for the honourable gentleman's constituents. He will know that the Home Office and the FCDO take these matters very seriously. He'll know that the Foreign Secretary and his ministers, where there are issues with foreign governments, will raise them directly in bilateral meetings, and that the Home Office, working quite often with local authorities, will put in place measures to protect people who have had such threats. And we've seen this from, very sadly, a number of state actors, interference in some cases from China, Iran in particular, as well as cases the Honourable Gentleman is referring to. ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਇਜ਼ਰਾਈਲੀ ਫੌਜ ਨੇ ਗਾਜ਼ਾ ਦੇ ਵਿੱਚ ਹਮਾਸ ਦੀਆਂ 2/3 ਰੈਜੀਮੈਂਟਾਂ ਨੂੰ ਖਤਮ ਕਰ ਦਿੱਤਾ ਹੈ। ਉਸਨੇ ਪੂਰੀ ਜਿੱਤ ਤੱਕ ਜੰਗ ਜਾਰੀ ਰੱਖਣ ਦੀ ਸਹੁੰ ਖਾਧੀ ਹੈ। ਨੇਤਨਯਾਹੂ ਨੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਲੜਾਈ ਦੇ 2 ਪੜਾਅ ਨੇ। ਪਹਿਲਾ ਹਮਾਸ ਰੈਜੀਮੈਂਟਾਂ ਨੂੰ ਤਬਾਹ ਕਰਨਾ ਹੈ ਅਤੇ ਹੁਣ ਤੱਕ 24 ਵਿੱਚੋਂ 16 ਜਾਂ 17 ਤਬਾਹ ਕਰ ਦਿੱਤੀਆਂ ਗਈਆਂ ਨੇ। ਦੂਸਰਾ ਕਦਮ ਉਹਨਾਂ ਦੇ ਪ੍ਰਭਾਵ ਅਧੀਨ ਖੇਤਰਾਂ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਹੈ। ਪਹਿਲੀ ਕਾਰਵਾਈ ਆਮ ਤੌਰ ਉੱਤੇ ਛੋਟੀ ਹੁੰਦੀ ਹੈ ਅਤੇ ਦੂਜੀ ਥੋੜਾ ਸਮਾਂ ਲੈਂਦੀ ਹੈ। ਗਾਜ਼ਾ ਜੰਗ ਦੇ ਵਿੱਚ ਮਾਰੇ ਗਏ ਇਜ਼ਰਾਈਲੀ ਫੌਜੀ ਦੀ ਫੋਟੋ ਫੜ ਕੇ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਫੌਜੀਆਂ ਦੀਆਂ ਮੌਤਾਂ ਵਿਅਰਥ ਨਹੀਂ ਜਾਣਗੀਆਂ। ਉਹਨਾਂ ਵਾਅਦਾ ਕੀਤਾ ਹੈ ਕਿ ਇਹ ਜੰਗ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਹਮਾਸ ਨੂੰ ਹਰਾਇਆ ਨਹੀਂ ਜਾਂਦਾ ਅਤੇ ਗਾਜ਼ਾ ਤੋਂ ਸਾਰੇ ਕੈਦੀਆਂ ਨੂੰ ਰਿਹਾ ਨਹੀਂ ਕਰਵਾ ਲਿਆ ਜਾਂਦਾ। ਨੇਤਨਯਾਹੂ ਨੇ ਕਿਹਾ ਹੈ ਕਿ ਜਿੱਤ ਹਾਸਲ ਕਰਨ ਦੇ ਲਈ ਕਈ ਮਹੀਨੇ ਲੱਗਣਗੇ, ਪਰ ਅਸੀਂ ਇਸ ਨੂੰ ਪ੍ਰਾਪਤ ਕਰਨ ਲਈ ਵਚਨਬੱਧ ਹਾਂ। ਉਸਨੇ ਕਿਹਾ ਹੈ ਕਿ ਅਸੀਂ ਉਦੋਂ ਤੱਕ ਕੋਈ ਸਮਝੌਤਾ ਨਹੀਂ ਕਰਾਂਗੇ ਜਦੋਂ ਤੱਕ ਅਸੀਂ ਪੂਰੀ ਤਰ੍ਹਾਂ ਜਿੱਤ ਨਹੀਂ ਲੈਂਦੇ। ਪੂਰੀ ਜਿੱਤ ਦੇ ਲਈ ਹਮਾਸ ਦੀ ਲੀਡਰਸ਼ਿਪ ਦੇ ਖਾਤਮੇ ਅਤੇ ਇਸ ਦੀਆਂ ਫੌਜੀ ਸਮਰੱਥਾਵਾਂ ਨੂੰ ਖਤਮ ਕਰਨ ਦੀ ਲੋੜ ਹੈ। ਜਦੋਂ ਤੱਕ ਸਾਡੇ ਕੈਦੀ ਘਰ ਨਹੀਂ ਪਰਤਦੇ ਉਦੋਂ ਤੱਕ ਜਿੱਤ ਪੂਰੀ ਨਹੀਂ ਹੋਵੇਗੀ। ਉਨ੍ਹਾਂ ਕਿਹਾ ਹੈ ਕਿ ਗਾਜ਼ਾ ਦੇ ਵਿੱਚ ਦਾਖਲ ਹੋਣ ਵਾਲੀ ਹਰ ਚੀਜ਼ ਨੂੰ ਇਜ਼ਰਾਈਲ ਦੀ ਪ੍ਰਵਾਨਗੀ ਦੀ ਮੋਹਰ ਦੀ ਲੋੜ ਹੋਵੇਗੀ। ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਜਿੰਨੇ ਵੀ ਮਹੀਨੇ ਲੱਗ ਜਾਣ ਜਿੱਤ ਹਾਸਲ ਕਰਕੇ ਹੀ ਹਟਾਂਗੇ। ਮੈਂ ਆਪਣੇ ਫੌਜੀਆਂ ਦੇ ਨਾਲ ਇੱਕ ਵਾਅਦਾ ਕਰਦਾ ਹਾਂ। ਮੈਂ ਉਹਨਾਂ ਦੁਖੀ ਪਰਿਵਾਰਾਂ ਦੇ ਨਾਲ ਇੱਕ ਵਾਅਦਾ ਕਰਦਾ ਹਾਂ ਜਿਨ੍ਹਾਂ ਨੇ ਆਪਣੇ ਪਿਆਰਿਆਂ ਨੂੰ ਗਵਾ ਦਿੱਤਾ ਹੈ। ਮੈਂ ਕੈਦੀਆਂ ਦੇ ਪਰਿਵਾਰਾਂ ਦੇ ਨਾਲ ਇੱਕ ਵਾਅਦਾ ਕਰਦਾ ਹਾਂ, ਅਸੀਂ ਨਹੀਂ ਰੁਕਾਂਗੇ। ਅਸੀਂ ਆਪਣੇ ਅਜ਼ੀਜ਼ਾਂ ਨੂੰ ਘਰ ਲਿਆਉਣ ਤੋਂ ਬਿਨਾਂ ਜੰਗ ਖਤਮ ਨਹੀਂ ਕਰਾਂਗੇ। ਅਸੀਂ ਜੰਗ ਉਦੋਂ ਤੱਕ ਖਤਮ ਨਹੀਂ ਕਰਾਂਗੇ ਜਦੋਂ ਤੱਕ ਪੂਰੀ ਜਿੱਤ ਨਹੀਂ ਹੁੰਦੀ। ਹੁਣ ਮੈਂ ਸਾਫ਼ ਅਤੇ ਇਮਾਨਦਾਰੀ ਨਾਲ ਕਹਿੰਦਾ ਹਾਂ ਕਿ ਜਿੱਤ ਵਿੱਚ ਕਈ ਮਹੀਨੇ ਲੱਗ ਜਾਣਗੇ, ਪਰ ਅਸੀਂ ਇਸ ਨੂੰ ਹਾਸਲ ਕਰਨ ਲਈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਕਿ ਇਜ਼ਰਾਈਲ ਦੇ ਵੱਲੋਂ ਲਗਾਤਾਰ ਗਾਜ਼ਾ ਦੇ ਵਿੱਚ ਮਨੁੱਖਤਾ ਦਾ ਕਤਲੇਆਮ ਕੀਤਾ ਜਾ ਰਿਹਾ ਹੈ। ਹੁਣ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਜ਼ਰਾਈਲ ਦੇ ਵੱਲੋਂ ਕੀਤੇ ਇਹਨਾਂ ਹਮਲਿਆਂ ਦੇ ਵਿੱਚ ਬੇਗੁਨਾਹ ਲੋਕ ਮਾਰੇ ਜਾ ਚੁੱਕੇ ਨੇ ਅਤੇ ਉਹਨਾਂ ਦੀ ਕੋਈ ਵੀ ਗੱਲ ਨਹੀਂ ਕਰ ਰਿਹਾ। ਬਿਊਰੋ ਰਿਪੋਰਟ। ਹਮਾਸ ਦੇ ਵੱਲੋਂ ਕੈਦੀ ਬਣਾਏ ਗਏ 45 ਵਿਅਕਤੀਆਂ ਲਈ ਦਵਾਈਆਂ ਦੀ ਖੇਪ ਅੱਜ ਗਾਜ਼ਾ ਲਈ ਰਵਾਨਾ ਹੋਈ। ਫਰਾਂਸ ਅਤੇ ਕਤਰ ਵੱਲੋਂ ਹਮਾਸ ਅਤੇ ਇਜ਼ਰਾਈਲ ਨਾਲ ਸਮਝੌਤੇ ਮਗਰੋਂ ਇਹ ਸੰਭਵ ਹੋ ਸਕਿਆ ਹੈ। ਇਹ ਦਵਾਈਆਂ ਮਿਸਰ ਰਾਹੀਂ ਰੈੱਡ ਕਰਾਸ ਦੀ ਕੌਮਾਂਤਰੀ ਕਮੇਟੀ ਹਵਾਲੇ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਨੂੰ ਅੱਗੇ ਹਮਾਸ ਨੂੰ ਸੌਂਪਿਆ ਜਾਵੇਗਾ। ਕਤਰ ਨੇ ਕਿਹਾ ਹੈ ਕਿ ਇਸ ਸਮਝੌਤੇ ਤਹਿਤ ਸਾਹਿਲੀ ਐਨਕਲੇਵ ਦੇ ਵਿੱਚ ਫਲਸਤੀਨੀਆਂ ਨੂੰ ਵਾਧੂ ਦਵਾਈਆਂ ਅਤੇ ਮਨੁੱਖੀ ਸਹਾਇਤਾ ਵੀ ਸ਼ਾਮਲ ਹੈ। ਇਹ ਸਮਝੌਤਾ ਉਸ ਸਮੇਂ ਹੋਇਆ ਜਦੋਂ ਜੰਗ ਨੂੰ 100 ਦਿਨ ਤੋਂ ਉੱਪਰ ਹੋ ਗਏ ਨੇ। ਫਲਸਤੀਨੀ ਲੜਾਕੇ ਗਾਜ਼ਾ ਦੇ ਤੱਟੀ ਇਲਾਕੇ ਦੇ ਵਿੱਚ ਅਜੇ ਵੀ ਇਜ਼ਰਾਈਲੀ ਫੌਜ ਦਾ ਡਟ ਕੇ ਮੁਕਾਬਲਾ ਕਰ ਰਹੇ ਨੇ। ਹਮਾਸ ਨੇ ਕਿਹਾ ਹੈ ਕਿ ਇਜ਼ਰਾਈਲ ਦੇ ਹਵਾਈ ਹਮਲਿਆਂ ਵਿੱਚ 2 ਕੈਦੀਆਂ ਦੀ ਮੌਤ ਹੋ ਗਈ ਹੈ। ਪਿਛਲੇ ਸਾਲ ਨਵੰਬਰ ਵਿੱਚ ਹਮਾਸ ਨੇ ਕੈਦੀ ਬਣਾਏ ਗਏ ਜ਼ਿਆਦਾਤਰ ਔਰਤਾਂ ਤੇ ਬੱਚਿਆਂ ਨੂੰ ਰਿਹਾ ਕਰ ਦਿੱਤਾ ਸੀ। ਹੁਣ ਕਈ ਬਜ਼ੁਰਗ ਕੈਦੀ ਨੇ ਜਿਨ੍ਹਾਂ ਦੇ ਲਈ ਦਵਾਈਆਂ ਭੇਜੀਆਂ ਗਈਆਂ ਨੇ। ਸੰਯੁਕਤ ਰਾਸ਼ਟਰ ਦੇ ਇੱਕ ਸੀਨੀਅਰ ਅਧਿਕਾਰੀ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਵਧੇਰੇ ਰਾਹਤ ਸਮੱਗਰੀ ਨਾ ਪਹੁੰਚਾਈ ਗਈ ਤਾਂ ਗਾਜ਼ਾ ਵਿੱਚ ਕਾਲ ਪੈ ਸਕਦਾ ਹੈ ਅਤੇ ਬਿਮਾਰੀਆਂ ਫੈਲ ਸਕਦੀਆਂ ਨੇ। ਇਜ਼ਰਾਈਲ ਨੇ ਹਮਾਸ ਵੱਲੋਂ ਪਿਛਲੇ ਸਾਲ ਅਕਤੂਬਰ ਵਿੱਚ ਕੀਤੇ ਗਏ ਹਮਲੇ ਮਗਰੋਂ ਗਾਜ਼ਾ ਦੀਆਂ ਸਰਹੱਦਾਂ ਮੁਕੰਮਲ ਤੌਰ ਉੱਤੇ ਸੀਲ ਕੀਤੀਆਂ ਹੋਈਆਂ ਸਨ, ਪਰ ਅਮਰੀਕੀ ਦਬਾਅ ਅੱਗੇ ਝੁਕਦਿਆਂ ਹੁਣ ਉਸਨੇ ਮਨੁੱਖੀ ਸਹਾਇਤਾ ਨੂੰ ਪ੍ਰਵਾਨਗੀ ਦਿੱਤੀ ਹੈ। ਪਰ ਕਈ ਅੜਿੱਕੇ ਹੋਣ ਕਾਰਨ ਸਮੱਗਰੀ ਦੇਰੀ ਦੇ ਨਾਲ ਫਲਸਤੀਨੀਆਂ ਦੇ ਕੋਲ ਪਹੁੰਚ ਰਹੀ ਹੈ। While in Kampala, we expect the Secretary General to have bilateral meetings with a number of attendees of the summit, and he will, of course, also meet with President Museveni of Uganda. Turning to Israel and to Gaza, the Secretary General welcomes the announcement
of an operation to deliver additional and much needed medicines and medical supplies to the civilian population in the Gaza Strip, and to deliver vital medicines to hostages currently held in Gaza. The entry of these critical supplies and humanitarian aid to Gaza is encouraging. However, much more aid needs to come in to the Gaza Strip. He commends the state of Qatar and France for all their efforts. The Secretary General also reiterates his appeal for an immediate humanitarian ceasefire, and he also reiterates his call for the immediate and unconditional release of hostages and for their humane treatment. The Secretary General urges all relevant actors to ensure that sufficient humanitarian aid gets into and where it is needed in the Gaza Strip, and calls for the reactivation of the private sector to bring in basic commodities into the Gaza Strip. The Secretary General expresses his continued concern about the heightened tensions in the region and calls for urgent de-escalation. Also on Gaza, I wanted to flag that Philippe Lazzarini, who is, you well know, is the Commissioner General of UNRWA, issued a statement as he ended his latest visit to Gaza. He said that in southern Gaza, around Rafah, makeshift structures of plastic sheeting have mushroomed everywhere, including on the streets, with people trying to protect themselves from the cold and rain. Each one of these flimsy shelters can be home to over 20 people. He said the population of Rafah has almost quadrupled since the start of the hostilities to 1.2 million men, women, and children. ਇਜ਼ਰਾਈਲੀ ਫੌਜ ਨੇ ਦੱਖਣੀ ਗਾਜ਼ਾ ਦੇ ਰਫਾ ਸ਼ਹਿਰ ਦੇ ਵਿੱਚ ਹਵਾਈ ਹਮਲਾ ਕੀਤਾ। ਹਮਲੇ ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਦੇ ਵਿੱਚ 16 ਲੋਕ ਮਾਰੇ ਗਏ ਸਨ। ਇਹਨਾਂ ਵਿੱਚ ਜ਼ਿਆਦਾਤਰ ਬੱਚੇ ਸਨ। ਡਾਕਟਰਾਂ ਨੇ ਦੋਸ਼ ਲਾਇਆ ਕਿ ਫੌਜ ਨੇ ਉਹਨਾਂ ਥਾਵਾਂ ਉੱਤੇ ਹਮਲਾ ਕਰਨਾ ਜਾਰੀ ਰੱਖਿਆ ਜਿੱਥੇ ਨਾਗਰਿਕਾਂ ਨੂੰ ਪਨਾਹ ਲੈਣ ਲਈ ਕਿਹਾ ਗਿਆ ਸੀ। ਅਲ ਨਜ਼ਰ ਹਸਪਤਾਲ ਨੇ ਹਮਲੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਦੀ ਪੁਸ਼ਟੀ ਕੀਤੀ ਅਤੇ ਕਿਹਾ ਕਿ ਦਰਜਨਾਂ ਜ਼ਖਮੀ ਹਨ। ਇਸ ਦੌਰਾਨ ਖਾਨ ਯੂਨਿਸ ਵਿੱਚ ਵੀ ਕਾਰਵਾਈ ਤੇਜ਼ ਕਰ ਦਿੱਤੀ ਗਈ ਹੈ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਖਾਨ ਯੂਨਿਸ ਵਿੱਚ ਇੱਕ ਬ੍ਰਿਗੇਡ ਨੇ ਦਰਜਨਾਂ ਲੜਾਕਿਆਂ ਨੂੰ ਮਾਰ ਦਿੱਤਾ ਹੈ। ਫੌਜ ਨੇ ਗਾਜ਼ਾ ਵਿੱਚ ਹਮਾਸ ਦੇ ਖਿਲਾਫ ਚੱਲ ਰਹੀ ਜੰਗ ਵਿੱਚ 3 ਫੌਜੀਆਂ ਦੀ ਮੌਤ ਦੀ ਖਬਰ ਦਿੱਤੀ ਹੈ। ਜ਼ਮੀਨੀ ਹਮਲੇ ਵਿੱਚ ਮਾਰੇ ਗਏ ਫੌਜੀਆਂ ਦੀ ਕੁੱਲ ਗਿਣਤੀ 193 ਤੱਕ ਪਹੁੰਚ ਚੁੱਕੀ ਹੈ। ਗਾਜ਼ਾ ਦੇ ਸਿਹਤ ਵਿਭਾਗ ਨੇ ਕਿਹਾ ਹੈ ਕਿ 7 ਅਕਤੂਬਰ ਤੋਂ ਹੁਣ ਤੱਕ ਇਜ਼ਰਾਈਲੀ ਹਮਲਿਆਂ ਵਿੱਚ ਕੁੱਲ 24,620 ਫਲਸਤੀਨੀ ਮਾਰੇ ਗਏ ਨੇ ਅਤੇ 61,830 ਜ਼ਖਮੀ ਹੋਏ ਨੇ। ਪਿਛਲੇ 24 ਘੰਟਿਆਂ ਵਿੱਚ ਲਗਭਗ 172 ਫਲਸਤੀਨੀ ਮਾਰੇ ਗਏ ਨੇ ਅਤੇ 326 ਜ਼ਖਮੀ ਹੋਏ ਨੇ। To Kfir, Ariel, Shiri and Yarden and all our hostages, we are doing everything we can to ensure your release from the hell of Hamas captivity. We will not stop fighting until we bring you all home. People and governments of good conscience around the world should be doing everything in their power to demand the immediate and unconditional release of all 136 hostages who are being held in appalling conditions. Moving to some key figures, the number of fallen IDF soldiers since October 7th massacre has risen to 529. 2 more since yesterday's update. The people of Israel mourn the deaths of Staff Sergeant Oriya Ayimalk Goshen and Master Sergeant Anwar Serhan. Our thoughts and prayers are with their families and loved ones. The people of Israel will never forget their devotion and sacrifice. Another figure I'd like to draw your attention to is the number 10,000. $10,000. This is the amount of money that a Hamas terrorist demanded as the price for a severed head of Israeli soldier Sergeant Adir Tahar. Sergeant Tahar's head was discovered in a freezer inside the Gaza Strip. 2 months ago, Adir was buried without his head, identified instead by DNA and personal items in his pockets. For months, his family suffered from a lack of peace of mind, not knowing where the rest of his body lay.
ਬੀਤੇ ਦਿਨ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਖਿਲਾਫ ਚੱਲ ਰਹੇ ਮਾਮਲੇ ਦੀ ਸੁਣਵਾਈ ਦੌਰਾਨ ਅਦਾਲਤ ਵਿੱਚ ਹੀ ਜੱਜ ਦੇ ਨਾਲ ਲੜ ਪਏ। ਕੇਸ ਦੀ ਸੁਣਵਾਈ ਦੌਰਾਨ ਕੁਝ ਟਿੱਪਣੀਆਂ ਕਰਨ ਉੱਤੇ ਟਰੰਪ ਨੂੰ ਜੱਜ ਨੇ ਚੁੱਪ ਰਹਿਣ ਦੀ ਚੇਤਾਵਨੀ ਵੀ ਦਿੱਤੀ ਸੀ। ਹਾਲਾਂਕਿ ਹਰ ਵਾਰ ਟਰੰਪ ਨੇ ਇਸ ਚੇਤਾਵਨੀ ਨੂੰ ਨਜ਼ਰਅੰਦਾਜ਼ ਕੀਤਾ। ਆਖਿਰ ਗੁੱਸੇ ਵਿੱਚ ਆਏ ਜੱਜ ਨੇ ਟਰੰਪ ਨੂੰ ਕਿਹਾ ਕਿ ਜੇਕਰ ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਰਹੇ ਤਾਂ ਤੁਹਾਨੂੰ ਅਦਾਲਤ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਇਸ ਉੱਤੇ ਟਰੰਪ ਨੇ ਜਵਾਬ ਦਿੱਤਾ। ਟਰੰਪ ਨੇ ਕਿਹਾ ਕਿ ਜੇਕਰ ਤੁਸੀਂ ਅਜਿਹਾ ਕਦਮ ਚੁੱਕੋਗੇ ਤਾਂ ਮੈਨੂੰ ਚੰਗਾ ਲੱਗੇਗਾ। ਘਟਨਾ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਟਰੰਪ ਨੇ ਜੱਜ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਕਲਿੰਟਨ ਪ੍ਰਸ਼ਾਸਨ ਵੱਲੋਂ ਨਿਯੁਕਤ ਕੀਤਾ ਗਿਆ। ਟਰੰਪ ਨੇ ਜੱਜ ਨੂੰ ਮਾੜਾ, ਨਫ਼ਰਤ ਕਰਨ ਵਾਲਾ ਵਿਅਕਤੀ ਵੀ ਦੱਸਿਆ। The First Lady's mother passed away. The funeral is tomorrow, and we would have assumed that for a trial like this, it's not an emergency in terms of timing. The judge would have been very nice and would let me go because I want to be at every trial day because I saw what happened in the first one where I was asked not to go by the lawyers very much. They said it's demeaning. There was no evidence. There was no anything. And so I didn't go. And I understood exactly what he meant when he said it was demeaning. There was no reason to go and you shouldn't go. And I decided on this one, same judge, he's a radical Trump hater. And I said, I will go to all days. So what happened very terribly is we asked to just delay the trial for one day so I could go to the funeral tomorrow and then we could start Friday or Monday or any time they want. And he said, absolutely not. The trial will go on just as it is. You can go to the funeral or you can go to the trial, but you can't do both. I thought it was terrible. So he would rather have me miss the funeral or go to the funeral, miss the trial. And that's a nasty man. He's a nasty judge. He's a Trump-hating guy. And it's obvious to everybody in the court. ਕੈਨੇਡਾ ਦੀ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਦੇ ਸੰਮੇਲਨ ਦੇ ਵਿੱਚ ਸ਼ਾਮਲ ਹੋਈ। ਇਸ ਦੌਰਾਨ ਫਰੀਲੈਂਡ ਨੇ ਰਾਜਨੀਤਿਕ ਅਤੇ ਵਪਾਰਕ ਨੇਤਾਵਾਂ ਦੇ ਨਾਲ ਮੁਲਾਕਾਤ ਕੀਤੀ। ਫਰੀਲੈਂਡ ਨੇ ਡੈਲੀਗੇਟਾਂ ਦੇ ਨਾਲ ਕੈਨੇਡਾ ਦੀ ਆਰਥਿਕਤਾ ਨੂੰ ਉੱਚਾ ਚੁੱਕਣ ਬਾਰੇ ਗੱਲ ਕੀਤੀ ਕਿਉਂਕਿ ਦੇਸ਼ ਵਿੱਚ ਮਹਿੰਗਾਈ ਸਿਖਰਾਂ ਉੱਤੇ ਪਹੁੰਚ ਗਈ ਹੈ। ਫਰੀਲੈਂਡ ਨੇ ਕਿਹਾ ਕਿ ਕੋਵਿਡ ਦੇ ਦੌਰਾਨ ਚੀਜ਼ਾਂ ਦੇ ਬੰਦ ਹੋਣ ਨਾਲ ਜੋ ਸਦਮੇ ਦਾ ਅਸੀਂ ਸਾਰਿਆਂ ਨੇ ਅਨੁਭਵ ਕੀਤਾ, ਉਸ ਤੋਂ ਬਾਅਦ ਸਾਡੇ ਲੋਕ ਆਪਣੀ ਸਪਲਾਈ ਚੇਨ ਦੇ ਵਿੱਚ ਥੋੜ੍ਹੀ ਹੋਰ ਸੁਰੱਖਿਆ ਦੀ ਮੰਗ ਕਰ ਰਹੇ ਨੇ। ਫਰੀਲੈਂਡ ਨੇ ਕਿਹਾ ਕਿ ਭੂ ਰਾਜਨੀਤਿਕ ਮੁੱਦਿਆਂ ਨੇ ਵੀ ਗਲੋਬਲ ਕੀਮਤਾਂ ਉੱਤੇ ਦਬਾਅ ਪਾਇਆ ਹੈ। Look, Borge, you know Canada well, and Canada is an open economy. We are a trading nation. We're very proud to be able to say we are the only G7 country that has a comprehensive trade deal with every other G7 country, with Valdis, with Brian. I see Taro Kono of Japan. If we had a Brit here, with the Brits too. And we work hard to have strong trading relationships. We believe in them. It is also the case, as Ngozi and Khaldoon have said, the environment in 2024 is very different than it was in 2015 when I became trade minister. And it is clear, I very much agree with how Khaldoon framed it. There are sort of two dominant economic trends that have a bearing on trade and investment right now. One is a focus on supply chain resilience, and that is just a reality. After the shock that we all experienced during COVID with things shut down, our people are just going to demand a little more security in their supply chains. And then that was multiplied, as Khaldoon said, by Russia's illegal invasion of Ukraine. And, you know, Valdis can speak much more, with much greater experience than I can. But we all saw in particular how that really delivered a huge shock to Europe, the dependency that they had. So supply chain resilience, it's a reality, and we're all thinking about it in how we build our own trade relationships and also how we as Canada make a pitch to foreign investors. The other thing that's going on, and again, Khaldoon talked about this is a hugely transformative moment in the whole global economy. I think that right now we're living through a moment which is comparable only to the Industrial Revolution itself in terms of the energy transition and the way we need to retool all of our manufacturing. ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ। ਤੇ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।